ਆਮ ਬਜਟ ਉੱਤੇ ਲਗਾਤਾਰ ਵਿਰੋਧੀ ਪਾਰਟੀ ਦੀਆਂ ਪ੍ਰਤੀਕਿਰਿਆ ਸਾਹਮਣੇ ਆ ਰਹੀਆਂ ਨੇ। ਇਸ ਨੂੰ ਲੈ ਕੇ ਸੰਗਰੂਰ ਦੇ MLA ਵਿਜਿੰਦਰ ਸਿੰਗਲਾ ਨੇ ਤਿੱਖੇ ਵਾਰ ਕਰਦੇ ਹੋਏ ਕਿਹਾ ਕਿ ਲੋਕਾਂ ਨੂੰ ਸਰਕਾਰ ਦੇ ਆਖਰੀ ਬਜਟ ਤੋਂ ਕਾਫੀ ਉਮੀਦਾਂ ਸਨ, ਲੇਕਿਨ ਸਰਕਾਰ ਨੇ ਆਮ ਵਿਅਕਤੀ ਨੂੰ ਨਿਰਾਸ਼ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉੱਤੇ ਵੀ ਬੋਲਦੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਇਸ ਬਜਟ ਦੀ ਤਾਰੀਫ ਕੀਤੀ ਹੈ, ਜਦੋਂ ਕਿ ਕਿਸਾਨਾਂ ਦੇ ਲਈ ਇਸ ਬਜਟ ਦੇ ਵਿੱਚ ਕੁਝ ਵੀ ਨਹੀਂ ਹੈ। ਦੇਖੋ, ਜਿੱਥੇ ਤੱਕ ਕਿਸਾਨੀ ਕਰਜ਼ ਦੀ ਗੱਲ ਹੈ, ਕੈਪਟਨ ਅਮਰਿੰਦਰ ਸਿੰਘ ਜੀ ਜੋ ਸਾਡੇ ਸੂਬੇ ਦੇ ਮੁੱਖ ਮੰਤਰੀ ਆ, ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਤੋਂ ਬਾਅਦ ਪਹਿਲੀ ਵਾਰ ਪੰਜਾਬ ਦੇ ਛੋਟੇ ਕਿਸਾਨੀ ਦੇ ਕਰਜ਼ੇ ਨੂੰ ਖਤਮ ਕਰਨ ਦਾ ਫੈਸਲਾ ਕੀਤਾ, ਉਹਦੇ ਉੱਪਰ ਕਦਮ ਚੱਕਿਆ। ਲੇਕਿਨ ਵਿਰੋਧੀ ਧਿਰਾਂ ਨੇ ਉਸ ਦੇ ਉੱਪਰ ਟਿੱਪਣੀਆਂ ਕੀਤੀਆਂ। ਅੱਜ ਲੋੜ ਇਹ ਸੀ ਬਜਟ ਦੇ ਵਿੱਚ ਕਿ ਜੇ ਅਸੀਂ ਕਿਸਾਨੀ ਦੀ ਮਦਦ ਕਰਨਾ ਚਾਹੁੰਦੇ ਹਾਂ ਤਾਂ ਕਿਸਾਨੀ ਕਰਜ਼ ਦੇ ਵਿੱਚ ਸੂਬਿਆਂ ਨੂੰ ਸਹਾਇਤਾ ਦੇਣੀ ਚਾਹੀਦੀ ਸੀ ਤਾਂ ਕਿ ਛੋਟੇ ਕਿਸਾਨੀ ਦਾ ਕਰਜ਼ ਮਾਫ਼ ਹੋ ਸਕੇ। ਕੇਂਦਰ ਸਰਕਾਰ ਨੇ ਪਹਿਲਾਂ ਵੀ ਜਦੋਂ ਡਾਕਟਰ ਮਨਮੋਹਨ ਸਿੰਘ ਜੀ ਨੇ 70,000 ਕਰੋੜ ਦਾ ਕਿਸਾਨੀ ਕਰਜ਼ ਸਮੁੱਚੇ ਹਿੰਦੁਸਤਾਨ ਦੇ ਛੋਟੇ ਕਿਸਾਨੀ ਦਾ ਮਾਫ਼ ਕੀਤਾ ਸੀ। ਅੱਜ ਬਾਦਲ ਸਾਹਿਬ ਇਹ ਕਹਿਣ ਕਿ ਬਜਟ ਬਹੁਤ ਚੰਗਾ ਹੈ, ਅੱਜ ਅਕਾਲੀ ਦਲ ਅਤੇ ਬਾਕੀ BJP ਦੇ ਲੋਕ ਇਹ ਕਹਿਣ ਕਿ ਬਜਟ ਬਹੁਤ ਚੰਗਾ ਹੈ, ਮੈਂ ਪੁੱਛਣਾ ਚਾਹੁੰਦਾ ਇਹ ਲੀਡਰ ਸਾਹਿਬਾਨਾਂ ਨੂੰ ਜਿਹੜੇ ਪੰਜਾਬ ਦੇ ਸੂਬੇ ਦੇ ਵਿੱਚੋਂ ਕੇਂਦਰ ਦੀ ਸਰਕਾਰ ਦੇ ਵਿੱਚ ਵਜ਼ੀਰ ਹੈ, ਮੈਂ ਪੁੱਛਣਾ ਚਾਹੁੰਦਾ ਕਿ ਇਹਨਾਂ ਨੇ ਅੱਜ ਤੱਕ ਕਦੇ ਮੋਦੀ ਸਾਹਿਬ ਕੋਲੇ ਖੜ੍ਹੇ ਹੋ ਕੇ ਪੰਜਾਬ ਦੀ ਛੋਟੀ ਕਿਸਾਨੀ ਦੇ ਕਰਜ਼ੇ ਨੂੰ ਮਾਫ਼ ਕਰਨ ਦੇ ਪੈਸੇ ਵਾਸਤੇ ਕਦੇ ਗੱਲ ਰੱਖੀ ਹੈ? ਇਸ ਕਰਕੇ ਬੜੀ ਸ਼ਰਮਨਾਤਕ ਗੱਲ ਹੈ ਕਿ ਟਿੱਪਣੀ ਕਰਨਾ ਔਰ ਆਪਣੇ ਬਜਟ ਨੂੰ ਵਾਹਵਾ ਕਰਨਾ, ਜਦਕਿ ਉਸ ਬਜਟ ਦੇ ਬਾਰੇ ਅੱਜ ਤੱਕ ਪੰਜਾਬ ਦੇ ਛੋਟੇ ਕਿਸਾਨ ਦੀ ਮਦਦ ਵਾਸਤੇ ਜੇਟਲੀ ਸਾਹਿਬ ਦੇ ਬਜਟ ਦੇ ਵਿੱਚੋਂ 1 ਰੁਪਈਏ ਦੀ ਵੀ ਭੁਗਤਾਨ ਨਹੀਂ ਕੀਤਾ ਗਿਆ। ਔਰ ਅੱਜ ਅਗਰ ਕੈਪਟਨ ਸਾਹਿਬ ਨੇ ਛੋਟੀ ਕਿਸਾਨੀ ਨੂੰ ਕਰਜ਼ਾ ਮਾਫ਼ ਕਰਨ ਵਾਸਤੇ ਉਹ ਛੋਟੇ ਕਿਸਾਨ ਜਿਨ੍ਹਾਂ ਨੇ ਖੁਦਕੁਸ਼ੀਆਂ ਦਾ ਰਾਹ ਫੜਿਆ ਸੀ ਉਹਨਾਂ ਨੂੰ ਉਸ ਰਾਹ ਤੋਂ ਰੋਕਣ ਵਾਸਤੇ ਜਿਹੜੀ ਗੱਲ ਕੀਤੀ ਹੈ ਉਹ ਇੱਕ ਸ਼ਲਾਘਾਯੋਗ ਕਦਮ ਹੈ। ਹਾਂ, ਸਕੀਮ ਦੇ ਵਿੱਚ ਕਮੀਆਂ ਰਹਿ ਸਕਦੀਆਂ, ਕੋਈ ਵੀ ਚੀਜ਼ ਅਸੀਂ ਨਵੀਂ ਕਰਦੇ ਹਾਂ ਜਿਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਤੌਰ 'ਤੇ ਬੈਨੀਫਿਸ਼ਰੀਜ਼ ਹੁੰਦੇ ਹੈ, ਯੂ ਹੈਵ ਟੂ ਡਿਪੈਂਡ ਔਨ ਦੀ ਸਿਸਟਮ ਐਂਡ ਦੇਅਰ ਕੁਡ ਬੀ ਸਮ ਅਨੋਮਲੀਜ਼, ਦੇਅਰ ਵਿਲ ਬੀ ਸੋਰਟਡ ਆਊਟ, ਬਟ ਬਿਫੋਰ ਦੀ ਗਵਰਨਮੈਂਟ ਕੁਡ ਈਵਨ ਕੰਪਲੀਟ 1 ਈਅਰ, ਵੀ ਹੈਵ ਸਟਾਰਟਡ ਡਿਸਬਰਸਿੰਗ ਦੀ ਲੋਨਸ ਆਫ ਸਮਾਲ ਫਾਰਮਰਸ ਐਜ਼ ਵੀ ਹੈਡ ਕਮਿਟਡ ਇਨ ਦੀ ਇਲੈਕਸ਼ਨ ਮੈਨੀਫੈਸਟੋ। ਆਪ ਜੀ ਦੇਖ ਰਹੇ ਹੋ ਪਟਿਆਲਾ TV, ਪਟਿਆਲਾ TV ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ, ਹਮੇਸ਼ਾ ਦੇਖਦੇ ਰਹੋ ਪਟਿਆਲਾ TV।